Okay, thank you Uncle ਜੀ ਤੁਸੀਂ ਇੱਥੇ ਆਏ ਆ ਤੇ ਗੁਰਦੁਆਰੇ ਇੰਟਰਵਿਊ ਪ੍ਰੋਪਰਟੀ ਦੇਣ ਤੁਹਾਡਾ ਨਾਂ ਕੀ ਹੈ ਅੰਕਲ ਜੀ? ਮੇਰਾ ਨਾਮ ਹੈਗਾ ਮੋਹਨ ਸਿੰਘ ਧਾਮੀ। ਓਕੇ ਤੁਹਾਡਾ ਜਨਮ ਦਿਨ ਕਦੋਂ ਆ? ਜੁਲਾਈ 30, 1945। ਓਕੇ ਤੁਹਾਡਾ ਜਨਮ ਕਿੱਥੇ ਹੋਇਆ ਸੀ? ਮੇਰਾ ਜਨਮ ਹੋਇਆ ਚੱਕ ਬਿਲਗਾ, ਓਕੇ ਡਿਸਟ੍ਰਿਕਟ ਜਲੰਧਰ ਚ, ਓਕੇ ਨਾਨਕਿਆਂ ਦੇ ਘਰ। ਓਕੇ ਤੁਸੀਂ ਫੈਸਲਾ ਕਿੰਦਾ ਬਣਾਇਆ ਸੀ ਇੱਥੇ ਕੈਨੇਡਾ ਨੂੰ ਇਮੀਗ੍ਰੇਟ ਹੋਣੇ ਦੀ? ਮੇਰਾ ਡੈਡੀ ਇੱਥੇ ਆਇਆ ਸੀ ਪਹਿਲਾਂ, ਤੇ ਉਹਨੇ ਮੇਰਾ ਐਪਲੀਕੇਸ਼ਨ ਕੀਤੀ ਸੀਗੀ ਤੇ ਮੈਂ ਪੱਕੇ ਤੌਰ ਤੇ ਆਇਆ ਤਾਂ ਵੀਜ਼ਾ ਲੈ ਕੇ। ਓਕੇ ਤੇ ਮੈਂ ਵੈਨਕੂਵਰ ਏਅਰਪੋਰਟ ਤੇ ਅਕਤੂਬਰ 31, 1967 ਦੇ ਵਿੱਚ ਪਹਿਲੇ ਦਿਨ ਏਅਰਪੋਰਟ ਤੇ ਉਤਰਿਆ। ਓਕੇ ਤੁਹਾਡੇ ਡੈਡੀ ਨੂੰ ਕਾਫੀ ਸਾਲ ਹੋ ਗਏ ਸੀ ਇੱਥੇ ਰਹਿੰਦੇ ਕੈਨੇਡਾ ਦੇ ਵਿੱਚ? ਉਹ ਤਾਂ 34 ਦੇ ਆਏ ਹੋ ਸੀਗੇ। ਫਿਰ ਜਦੋਂ ਦੁਬਾਰਾ ਮੁੜ ਕੇ ਆਇਆ ਕੈਨੇਡਾ ਤਾਂ ਮੈਨੂੰ ਪਤਾ ਨਹੀਂ, ਚੇਤਾ ਨਹੀਂ ਸੀਗਾ। ਓਕੇ 34 ਦੇ ਵਿੱਚ ਉਹ ਆਏ ਸੀਗੇ ਤੇ ਫਿਰ ਉਹ 62 ਦੇ ਵਿੱਚ ਮੁੜ ਕੇ ਗਏ ਆ। 62 ਦੇ ਵਿੱਚ ਜਾ ਕੇ ਫਿਰ ਮੇਰਾ ਉਹਨੇ ਵਿਆਹ ਕੀਤਾ ਤੇ ਮੇਰੀ ਉਮਰ ਉਹ 18 ਸਾਲ ਦੀ ਸੀਗੀ। ਓਕੇ ਵਿਆਹ ਕਰਕੇ ਫਿਰ ਉਹ 18 ਫਿਰ ਉਹ 1 ਸਾਲ ਰਹੇ ਉੱਥੇ, ਫਿਰ ਉਹ 4 ਦੇ ਵਿੱਚ ਇੱਥੇ ਆ ਗਏ। ਓਕੇ 64 ਚ। ਹਾਂਜੀ 63 ਚ ਮੇਰਾ ਵਿਆਹ ਹੋਇਆ ਤੇ ਮੈਂ ਫਿਰ 67 ਚ ਇੱਥੇ ਨੂੰ ਆਇਆ। ਤੇ ਮੈਂ ਇੱਥੇ ਵੈਨਕੂਵਰ ਉੱਤੇ ਤਾਂ ਮੈਨੂੰ ਲੈਣ ਗਏ। ਇਹ ਡੋਲਰ ਰਹਿੰਦੇ ਹੁੰਦੇ ਸੀਗੇ। ਹਾਂਜੀ ਤੇ ਇਹ ਫਿਰ 3 ਬੰਦੇ ਸੀਗੇ, ਗੁਰਦਿਆਲ ਰਾਏ, ਇੱਕ ਗੁਰਦਿਆਲ ਬੈਂਸ ਤੇ ਇੱਕ ਮੇਰਾ ਡੈਡੀ। ਇਹ ਵੀ ਮੈਨੂੰ ਲੈ ਕੇ ਆਏ। ਉਹ ਤਾਂ ਸਾਡਾ ਰਿਸ਼ਤੇਦਾਰ ਵੀ ਕੋਈ ਨਹੀਂ ਹੁੰਦਾ ਸੀਗਾ ਉੱਥੇ ਵੈਨਕੂਵਰ। ਹਾਂਜੀ ਤੇ ਅਸੀਂ ਉੱਥੇ ਹੋਟਲ 'ਚ ਰਹੇ। ਉਹ ਤੇ ਵੈਨਕੂਵਰ ਹੋਟਲ ਦੇ ਵਿੱਚ? ਹਾਂ, ਉਹ ਮੇਨ ਸਟਰੀਟ ਤੇ ਹੋਟਲ ਆ, ਮੈਨੂੰ ਚੇਤਾ ਨਾਂ ਬਹੁਤ ਭੁੱਲ ਗਿਆ। ਹਾਂਜੀ ਤੇ ਉੱਥੇ ਅਸੀਂ 1 ਰਾਤ ਰਹੇ, ਦੂਏ ਦਿਨ ਅਸੀਂ ਆਏ। ਓਕੇ ਤੇ ਫਿਰ ਇਹ ਜਦ ਤੇ ਪਹਾੜੀਆਂ ਦੇ ਵਿੱਚ ਆਏ ਤਾਂ ਮੈਂ ਡੈਡੀ ਨੂੰ ਪੁੱਛਿਆ ਵੀ ਇੱਥੇ ਲੋਕ ਖਾਂਦੇ ਕੀ ਆ? ਹਾਂਜੀ ਵੀ ਪਹਾੜੀਆਂ ਦੀ ਤੇ ਖਾਣ ਨੂੰ ਤਾਂ ਕੋਈ ਚੀਜ਼ ਦੀਦੀ ਨਹੀਂ। ਹਾਂਜੀ ਉਹ ਡੈਡੀ ਕਹਿੰਦਾ ਭਈ ਤੈਨੂੰ ਦਿਖਾ ਲੈ, ਖਾਣ ਨੂੰ ਵੀ ਸਭ ਕੁਝ ਮਿਲਦਾ ਇੱਥੇ। ਫਿਰ 31 ਅਕਤੂਬਰ ਦਸੰਬਰ ਚ ਨਵੰਬਰ ਦੇ ਵਿੱਚ ਅਸੀਂ 2 ਜਾਂ 3 ਤਰੀਕ ਨੂੰ ਇੱਥੇ ਆ ਗਏ ਡੋਨਲਡ। ਤੇ ਦੂਏ ਦਿਨ ਮੈਨੂੰ ਆਉਂਦੇ ਨੂੰ ਕੰਮ ਤੇ ਲਾਤਾ। ਉੱਥੇ ਬਾਂਕ ਹਾਊਸਾਂ 'ਚ ਅਸੀਂ ਰਹੇ। 3 ਬਾਂਕ ਹਾਊਸ ਹੁੰਦੇ ਸੀਗੇ ਤੇ ਉਹਨਾਂ ਦੇ ਵਿੱਚ 10-10 ਬੰਦੇ, ਜਿੱਦਾਂ ਇੱਕ ਬਾਂਕ ਹਾਊਸ ਸੀਗੇ। ਛੋਟਾ ਜਿਹਾ ਰੂਮ ਹੁੰਦਾ ਸੀ, ਮੰਜਾ ਹੁੰਦਾ ਸੀਗਾ। ਹਾਂਜੀ ਤੇ ਉਹਦੇ 'ਚ ਫਿਰ ਅਸੀਂ ਜਿੱਦਾਂ ਇਕੱਠੇ ਰਹੇ ਹਾਂ ਕਾਫੀ ਬੰਦੇ। ਕੁੱਕ ਹਾਊਸ ਹੁੰਦਾ ਸੀਗਾ ਥੋੜ੍ਹਾ ਜਿਹਾ ਦੂਰ, ਤੇ ਉੱਥੇ ਜਾ ਕੇ ਫਿਰ ਅਸੀਂ ਆਸ ਵਿੱਚ ਹੀ ਰੋਟੀ ਬਣਾਉਣੀ। ਸਾਨੂੰ ਫਿਰ ਰੋਟੀ ਪਕਾਉਣੀ ਸਿਖਾਲੀ ਪਈ। ਪਹਿਲਾਂ ਸਾਨੂੰ ਇੱਦਾਂ ਸੰਗ ਲੱਗਦੀ ਸੀ ਰੋਟੀ ਪਕਾਉਣ ਤੇ, ਹੌਲੀ ਹੌਲੀ ਸਾਨੂੰ ਗਿੱਝਣਾ ਪਿਆ। ਬਾਕੀ ਦੇ ਜੇ ਬਣਾਉਂਦੇ ਸੀਗੇ ਸਾਨੂੰ ਵੀ ਬਣਾਉਣੀ ਪਈ। ਤੇ ਫਿਰ ਅਸੀਂ ਹੌਲੀ ਹੌਲੀ ਜਿੱਦਾਂ ਇੱਕ ਸ਼ਿਫਟ ਵਾਲਿਆਂ ਨੇ, ਜਦੋਂ ਰਾਤ ਦੀ ਸ਼ਿਫਟ ਵਾਲੇ ਕੰਮ ਤੇ ਚਲੇ ਜਾਣਾ ਹਾਂਜੀ ਤੇ ਡੇ ਵਾਲਿਆਂ ਰੋਟੀ ਉਹਨਾਂ ਦੀ ਬਣਾਉਣੀ। ਤੇ ਜੇ ਡੇ ਵਾਲਿਆਂ ਨੇ ਜਾਣਾ ਤਾਂ ਦੁਪਹਿਰ ਦੀ ਰੋਟੀ ਫਿਰ ਰਾਤ ਵਾਲਿਆਂ ਨੇ ਬਣਾਉਣੀ। ਇੱਦਾਂ ਅਸੀਂ ਬਹੁਤ ਚਿਰ ਇੱਦਾਂ ਕੰਮ ਕਰਦੇ ਰਹੇ। ਓਕੇ ਵਾਰੀ ਵਾਰੀ ਜਿੱਦਾਂ ਦੂਜੀ ਸ਼ਿਫਟ ਵਾਲਿਆਂ ਨੇ ਦੂਜੀ ਸ਼ਿਫਟ ਦੀ ਬਣਾਉਣੀ ਤੇ ਦੂਜੀ ਸ਼ਿਫਟ ਵਾਲਿਆਂ ਨੇ ਇੱਦਾਂ ਬਣਾਉਂਦੇ ਹੁੰਦੇ ਸੀ। ਓਕੇ ਤੁਸੀਂ ਸ਼ਿਫਟ ਐਂਡ ਕਰਕੇ ਬਣਾਉਂਦੇ ਹੁੰਦੇ ਸੀ ਜਾਂ ਪਹਿਲੀ ਬਣਾ ਕੇ ਰੱਖਦੇ ਤੁਸੀਂ? ਜਿੱਦਾਂ ਹੁਣ ਰਾਤ ਦੀ ਸ਼ਿਫਟ ਵਾਲਿਆਂ ਨੂੰ ਉੱਠ ਕੇ ਸਵੇਰ ਨੂੰ 12 ਵਜੇ ਰੋਟੀ ਬਣਾ ਦੇਣੀ, 11 ਵਜੇ। 12 ਵਜੇ ਲੰਚ ਟਾਈਮ ਉਹਦੇ ਮਿਲਦੇ ਨਾਲ ਹੀ ਸੀਗਾ ਜਿੱਥੇ ਕੰਮ ਕਰਦੇ ਸੀ ਕੁੱਕ ਹਾਊਸ। ਹਾਂਜੀ ਉਹਨੇ ਫਿਰ ਜਦ 1 ਘੰਟੇ ਦਾ ਬ੍ਰੇਕ ਹੁੰਦਾ ਸੀਗਾ, ਉਹਨੇ ਆ ਕੇ 12 ਵਜੇ ਰੋਟੀ ਤਿਆਰ ਕਰਕੇ ਇੱਧਰ ਰੱਖੀ ਹੋਣੀ। ਹਾਂਜੀ ਉਹਨੇ ਆਪਣੇ ਕੌਲੀਆਂ ਦਾਲ ਪਾਉਣੀ, ਰੋਟੀ ਖਾ ਕੇ ਤੇ ਭਾਂਡੇ ਆਪਣੇ ਧੋ ਕੇ ਰੱਖ ਦੇਣੇ। ਹਾਂਜੀ ਫਿਰ ਜਦ ਅਸੀਂ ਜਿਵੇਂ ਕੰਮ ਤੇ ਜਾਣੇ ਇੱਦਾਂ ਦੂਏ ਕਰਦੇ ਹੁੰਦੇ ਸੀਗੇ। ਉਹ ਇੱਕ ਜਾਣੇ ਦੁਪਹਿਰ ਦੀ ਬਣਾਉਣੀ, ਇੱਕ ਜਾਣੇ ਰਾਤ ਦੀ ਬਣਾਉਣੀ। ਤੇ ਤੁਰ ਕੇ ਹੀ ਅਸੀਂ ਆ ਕੇ ਰੋਟੀ ਖਾ ਲੈਂਦੇ ਸੀ ਉੱਥੇ। ਓਕੇ ਜਦੋਂ ਤੁਸੀਂ ਆਏ 1967 ਦੇ ਵਿੱਚ, ਤੁਸੀਂ ਇਕੱਲੇ ਆਏ ਜਾਂ ਤੁਹਾਡੇ ਨਾਲ ਹੋਰ ਕੋਈ ਰਿਸ਼ਤੇਦਾਰ ਵੀ ਆਏ ਸੀ? ਨਹੀਂ, ਮੈਂ ਤਾਂ ਇਕੱਲਾ ਹੀ ਸੀਗਾ। ਉਹ ਤਾਂ ਲੋਕ ਬਹੁਤ ਘੱਟ ਆਉਂਦੇ ਸੀਗੇ, ਪਲੇਨ 'ਚ ਵੀ ਘੱਟ। ਮੈਂ ਜਾਪਾਨ ਏਅਰਲਾਈਨ 'ਚ ਆਇਆ ਸੀਗਾ ਦਿੱਲੀ ਤੋਂ। ਓਕੇ ਤੇ ਆਪਣਾ ਕੋਈ ਬੰਦਾ ਨਹੀਂ ਸੀਗਾ। ਓਕੇ ਤੇ ਇੱਕ ਸੀਗਾ ਆਪਣਾ, ਉਹ ਸੀਗਾ 100 ਸਾਲ ਦਾ। ਉਹ ਹਿੰਦੀ ਬੋਲਦਾ ਸੀਗਾ, ਮੈਨੂੰ ਬਹੁਤੀ ਹਿੰਦੀ ਵੀ ਨਹੀਂ ਸਮਝ ਆਉਂਦੀ ਸੀਗੀ। ਤਾਂ ਮੈਂ ਰੋਟੀ ਨਹੀਂ ਖਾਂਦਾ ਤਾਂ ਮੈਨੂੰ ਕਹਿੰਦਾ ਖਾਣਾ ਖਾ ਲਾ। ਹਾਂਜੀ ਮੈਂ ਕਿਹਾ ਮੇਰੇ ਤੋਂ ਤਾਂ ਖਾ ਨਹੀਂ, ਤੂੰ ਹੀ ਖਾ ਲਾ।
ਫਿਰ ਮੈਂ ਜਾਪਾਨ ਦੇ ਵਿੱਚ ਇੱਕ ਰਾਤ ਰਿਹਾ ਤੇ ਬਾਤ ਤਾਂ ਆਉਂਦੀ ਨਹੀਂ ਸੀਗੀ ਬਹੁਤੀ। ਹਾਂਜੀ ਫਿਰ ਉਹ ਸਾਨੂੰ ਰੂਮ ਮਿਲ ਗਿਆ ਹੋਟਲ ਦੇ ਵਿੱਚ ਤੇ ਗੋਰੀ ਆਈ। ਹੁਣ ਸਾਨੂੰ ਮੈਨੂੰ ਕਹਿੰਦੀ ਇਹ ਤੇ ਇਸ ਰੂਮ 'ਚ ਰਹਿਣਾ ਤਾਂ ਤੱਕ ਵੱਕ ਨਾ ਸਮਝ ਲਿਆ ਤਾਂ ਪਾਣੀ ਰੱਖ ਗਏ ਉਹ ਕਹਿੰਦੀ ਰਾਤ ਸਵੇਰ ਨੂੰ ਜਾ ਕੇ ਡਾਊਨ ਸਟੇਅਰ ਵੀ ਖਾਣਾ ਖਾਣ ਨੂੰ ਤੇ ਮੈਨੂੰ ਸਮਝਾਇਆ ਉਹਨੇ ਤੇ ਥੱਲੇ ਜਾ ਖਾਣਾ ਖਾਈ। ਤੇ ਉਹ ਦੂਏ ਦਿਨ ਸਵੇਰ ਨੂੰ ਜਦ ਦਿਨ ਚੜ੍ਹਿਆ ਤੇ ਮੈਂ ਉੱਠਿਆ ਪਾਣੀ ਪੀਤਾ। ਮੈਂ ਪੌੜੀਆਂ ਉਤਰ ਕੇ ਥੱਲੇ ਹੋਟਲ 'ਚ ਚਲੇ ਗਿਆ। ਉੱਥੇ ਕਿਚਨ ਸੀਗੀ ਕਾਫੀ ਵੱਡੀ। ਹਾਂਜੀ ਤਾਂ ਮੈਂ ਉੱਥੇ ਕਿਚਨ ਦੇ ਵਿੱਚ ਬਹਿ ਗਿਆ ਜਾ ਕੇ। ਉਹਨੇ ਮੇਰੇ ਮੂਹਰੇ ਮੈਨੂ ਲਿਆ ਕੇ ਰੱਖ ਦਿੱਤਾ। ਪੜ੍ਹਨਾ ਤਾਂ ਮੈਨੂੰ ਇੰਨਾ ਅੰਗਰੇਜ਼ੀ ਤਾਂ ਆਉਂਦੀ ਨਹੀਂ ਸੀਗੀ। ਮੈਂ ਉਹਦੇ ਤੱਕ ਵੱਕ ਨਾ ਉਂਗਲੀ ਜਿਹੀ ਰੱਖ ਦਿੱਤੀ ਇੱਕ ਤੇ। ਵੇਟਰਸ ਨੇ ਦੇਖਿਆ ਵੀ ਯਾਰ ਉਹਨੂੰ ਲਿਆ ਕੇ ਐਡੀ ਬੜੀ ਪਲੇਟ ਐਡੀ ਸੇਮੀਆਂ ਬੜੀਆਂ ਲਿਆ ਕੇ ਰੱਖ ਦਿੱਤੀਆਂ। ਮੈਂ ਤਾਂ ਮੈਨੂੰ ਤਾਂ ਖਾਏ ਨਾ ਹੁਣ ਫਿਰ ਡੱਖੇ ਜਿਹੇ ਲਿਆ ਕੇ ਰੱਖ ਦਿੱਤੇ। ਮੇਰੇ ਤੇ ਤਾਂ ਖਾ ਨਹੀਂ ਹੋਈ। ਦੂਏ ਦਿਨ ਮੇਰੀ ਫਲੈਟ ਸੀਗੀ ਉਹ ਤੇ ਉੱਥੋਂ ਪਲੇਨ ਚੜ੍ਹ ਕੇ ਤੇ ਪ੍ਰੀਤਮ ਕੌਰ ਹੁੰਦੀ ਸੀਗੀ ਜੌਲ ਵੈਨਕੂਵਰ ਏਅਰਪੋਰਟ ਤੋਂ ਮੈਨੂੰ ਲੈਣ ਗਿਆ ਸੀ ਤੇ ਇਹ ਮੈਨੂੰ ਘਰ ਲੈ ਕੇ ਆਏ। ਤੇ ਫਿਰ ਮੈਂ ਉੱਥੇ ਆ ਕੇ ਉਹਨਾਂ ਦੇ ਘਰ ਰੋਟੀ ਖਾਧੀ ਇੰਡੀਆ ਦੀ ਖਾਧੀ। ਰਾਹ 'ਚ ਰੋਟੀ ਨਹੀਂ ਖਾਧੀ ਨਾ ਚੰਗੀ ਲੱਗਦੀ ਸੀ। ਪ੍ਰੀਤਮ ਕੋਲ ਜੋਲ ਕੌਣ ਹੁੰਦੀ ਸੀ? ਪ੍ਰੀਤਮ ਕੌਰ ਜੌਲ ਸਾਡੇ ਰਿਸ਼ਤੇਦਾਰਾਂ 'ਚੋਂ ਸੀਗੀ ਤੇ ਉਹ ਵੀ ਕਾਫੀ ਚਿਰ ਦੇ ਪਹਿਲਾਂ ਆਏ ਸੀਗੇ ਤੇ ਉਹਨਾਂ ਦਾ ਗੁਰਦੁਆਰੇ 'ਚ ਵੀ ਕਾਫੀ ਹੱਥ ਰਿਹਾ। ਜਿਹੜਾ ਤਾਰਾ ਗੋਸਲ ਤੇ ਉਹਨਾਂ ਦੀ ਮਾਸੀ ਲੱਗਦੀ ਹੁੰਦੀ ਸੀਗੀ ਤੇ ਡੈਡੀ ਨੂੰ ਜਾਣਦੇ ਸੀ ਬਹੁਤ ਵਧੀਆ ਜਿਹਦਾ ਭੈਣ ਭਰਾ ਬਣੇ ਹੋ ਸੀਗੇ। ਹਾਂਜੀ ਤੁਹਾਡਾ ਪਲੇਨ ਕਿੱਥੇ ਰੁਕਿਆ ਸੀਗਾ? ਸਾਡਾ ਪਲੇਨ ਟੋਕੀਓ ਅਨੀਟਾ ਏਅਰਪੋਰਟ ਸੀਗਾ ਮੇਰੇ ਅਨੀਤਾ ਏਅਰਪੋਰਟ। ਓਕੇ ਫਿਰ ਤੁਸੀਂ ਇੰਡੀਆ ਤੋਂ ਫਿਰ ਟੋਕੀਓ ਨੂੰ ਗਏ ਫਿਰ ਵੈਨਕੂਵਰ ਨੂੰ ਆਏ? ਹਾਂ ਟੋਕੀਓ ਰਾਤ ਰਹੇ। ਓਕੇ ਦੂਜੇ ਦਿਨ ਸਾਡੀ ਫਲਾਈਟ ਸੀਗੀ ਉੱਥੇ। ਓਕੇ ਦੂਜੇ ਦਿਨ ਫਿਰ ਆਏ ਫਿਰ ਵੈਨਕੂਵਰ ਸਿੱਧੇ। ਓਕੇ ਫਿਰ ਤੁਹਾਡਾ ਡੈਡੀ ਤੁਹਾਨੂੰ ਏਅਰਪੋਰਟ ਤੇ ਚੱਕਣ ਆਇਆ ਸੀ ਜਾਂ ਉਹ ਜੋ ਹਾਊਸ? ਉਹ ਜਿਹੜਾ ਜੌਲ ਸੀਗੀ ਸਾਡੀ ਜਦ ਪ੍ਰੀਤਮ ਕੌਰ ਜੌਲ ਹਾਂਜੀ ਤੇ ਇੱਕ ਨੈਕ ਹੁੰਦਾ ਸੀਗਾ ਮੁਸਲਮਾਨ ਉਹ ਵੀ ਡੈਡੀ ਦਾ ਫਰੈਂਡ ਹੁੰਦਾ ਸੀਗਾ। ਉਹ ਮੈਨੂੰ ਦੋਏ ਲੈਣ ਆਏ। ਡੈਡੀ ਦੇ ਇੱਥੇ ਡਾਲਰ ਰਹਿੰਦਾ ਸੀ। ਮੈਂ ਫਿਰ ਉਹਨਾਂ ਕੋਲ ਰਿਹਾ 2 ਦਿਨ ਤੇ ਫਿਰ ਵੀਕਐਂਡ ਤੇ ਡੈਡੀ ਤੇ ਇੱਕ 2 ਬੰਦੇ ਉਹਦੇ ਨਾਲ ਹੋਰ ਸੀਗੇ ਤੇ ਫਿਰ ਮੈਨੂੰ ਵੈਨਕੂਵਰ ਤੋਂ ਲੈਣ ਗਏ ਤੇ ਫਿਰ ਉਹਨਾਂ ਦੇ ਨਾਲ ਮੈਂ ਇੱਥੇ ਡਾਲਰ ਆਇਆ ਸੀ। ਓਕੇ ਸੋ ਫਿਰ ਤੁਸੀਂ ਗੱਡੀ ਦੇ ਵਿੱਚ ਆਏ ਇੱਥੇ ਡਾਲਰ ਨਾਲ? ਨਹੀਂ ਡੈਡੀ ਕੋਲ ਕਾਰ ਸੀਗੀ। ਓਕੇ ਕਾਰ 'ਚ ਹੋ ਗਿਆ ਤੇ ਕਾਰ 'ਚ ਮੈਂ ਨਾਲ ਹੀ ਆਇਆ ਸੀ। ਓਕੇ ਫਿਰ ਤੁਹਾਡੇ ਡੈਡੀ ਤੁਹਾਨੂੰ ਇੱਥੇ ਵੈਨਕੂਵਰ ਮਿਲਿਆ ਸੀ? ਹਾਂ ਵੈਨਕੂਵਰ ਮਿਲਿਆ। ਓਕੇ ਜੋ ਤੁਸੀਂ ਦੇਖਿਆ ਪਰ ਪਾਪ ਨੂੰ ਤੁਹਾਨੂੰ ਕਿੰਨੇ ਸਾਲ ਹੋ ਗਏ ਸੀ ਤੁਸੀਂ? ਜੀ ਪਹਿਲੇ ਟਾਈਮ ਉਹ ਜਦ 34 'ਚ ਆਇਆ ਮੇਰਾ ਉਹ ਦੁਬਾਰਾ ਮੁੜ ਕੇ ਚਲੇ ਗਿਆ ਸੀਗੇ ਤੇ ਮੇਰਾ ਜਨਮ ਹੈਗਾ 45 ਦਾ। ਓਕੇ ਇਹ ਫਿਰ ਮੇਰਾ 45 6 ਚ ਆਏ ਹੋਣਗੇ ਜਾਂ 7 ਚ ਮੈਨੂੰ ਉਹਦਾ ਚੇਤਾ ਨਹੀਂ। ਤੇ ਇਹ ਫਿਰ ਮੁੜ ਕੇ 62 ਚ ਗਏ ਤੇ ਉਹ 15-16 ਸਾਲ ਬਾਅਦ ਮੈਂ ਆਪਣਾ ਡੈਡੀ ਉਹ ਦੇਖਿਆ ਵੀ ਮੇਰਾ ਆਹ ਡੈਡੀ ਤੇ ਉਹਦੇ ਜਾ ਕੇ ਮੇਰਾ ਫਿਰ ਦੂਏ ਸਾਲ ਵਿਆਹ ਵੀ ਕਰ। ਮੇਰੀ ਪਹਿਲਾਂ ਛੋਟੀ ਭੈਣ ਸੀਗੀ ਪਹਿਲਾਂ ਉਹਦਾ ਵਿਆਹ ਕੀਤਾ ਤੇ ਫਿਰ ਮੇਰੀ ਮੰਮੀ ਕਹਿੰਦੀ ਵੀ ਤੂੰ ਹੁਣੇ ਮੁੰਡੇ ਦਾ ਵਿਆਹ ਕਰ ਜਾ ਅੱਗੇ 15 ਨੂੰ 16 ਸਾਲੇ ਮੁੰਡਿਆਂ ਕਰਿਆ ਤੇ ਹਾਲੇ ਫਿਰ 15-16 ਲਾ ਦੇਣੇ ਫਿਰ ਮੁੰਡੇ ਨੂੰ ਵਿਆਹ ਜਾ। ਉਹ ਇਸ ਕਰਕੇ ਮੇਰਾ ਵਿਆਹ ਵੀ ਥੋੜ੍ਹਾ ਜਿਹਾ ਕਰ ਦਿੱਤਾ। ਓਕੇ ਜਦੋਂ ਤੁਸੀਂ ਇੰਡੀਆ ਛੱਡ ਕੇ ਆਏ ਤਾਂ ਇੰਡੀਆ ਕੌਣ ਰਹਿ ਗਿਆ ਸੀ? ਤੁਹਾਡੇ ਮੰਮੀ ਨਾਲੇ ਤੁਹਾਡੀ ਭੈਣ? ਇੰਡੀਆ ਮੇਰਾ ਬ੍ਰਦਰ ਆਇਆ ਸੀਗਾ ਇੱਥੇ। ਸਾਡਾ ਬਾਬਾ ਸੀਗਾ। ਬਾਬਾ ਸਾਡਾ 57 ਚ ਗੁਜ਼ਰ ਗਿਆ ਤੇ ਸਾਡਾ ਬ੍ਰਦਰ ਮੇਰਾ ਬੜਾ ਫਿਰ ਇੱਥੋਂ ਉਹ ਵਾਪਸ ਚਲੇ ਗਿਆ। ਸਾਡੇ ਬਾਬਾ ਗੁਜ਼ਰੇ ਤੇ ਮੇਰੀ ਉਮਰ ਤਾਂ 12 ਸਾਲ ਦੀ ਹੋ ਗਈ ਉਹ ਤੇ ਉਹ ਫਿਰ ਮੇਰਾ ਬ੍ਰਦਰ ਸੀਗਾ ਉੱਥੇ ਜਦ ਮੈਂ ਇੱਧਰ ਨੂੰ ਆਇਆ। ਓਕੇ ਤੇ ਮੇਰੀ ਮੰਮੀ ਉੱਥੇ ਸੀਗੀ ਓਕੇ ਤਾਂ ਮੇਰੀ ਵਾਈਫ ਵੀ ਉੱਥੇ ਹੀ ਸੀਗੀ ਓਕੇ ਤੇ ਮੇਰਾ ਬੜਾ ਲੜਕਾ ਮਨਜੀਤ ਇਹਦਾ ਜਨਮ ਇਹ 2 ਸਾਲ ਦਾ ਸੀਗਾ ਨਾ ਇਹ ਮੇਰੀ ਲੜਕੀ ਸੀ ਬੜੀ ਹਾਂਜੀ ਉਹ 2 ਸਾਲ ਦੀ ਹੋ ਗਈ। ਇਹ ਤਾਂ ਛੋਟਾ ਸੀ ਇਹਨੂੰ ਵੀ ਪਤਾ ਨਹੀਂ ਜਿੱਦਣ ਮੈਂ ਆਇਆ ਵੈਰੀ ਸਮਾਲ। ਯਾ ਸੋ 7 ਸਾਲਾਂ ਬਾਅਦ ਫਿਰ ਮੈਂ ਮੁੜ ਕੇ 8 ਸਾਲਾਂ ਬਾਅਦ ਗਿਆ। ਓਕੇ ਤੇ ਇਹਨਾਂ ਨੂੰ ਪੜ੍ਹਨ ਲਾਇਆ ਸ਼ਿਵਾਲਿਕ ਪਬਲਿਕ ਸਕੂਲ ਚੰਡੀਗੜ੍ਹ 'ਚ। ਹਾਂਜੀ ਇਹ ਉੱਥੇ ਪੜ੍ਹਦੇ ਸੀਗੇ ਹਾਂਜੀ ਤੇ ਮੈਂ ਮੁੜ ਕੇ ਫਿਰ ਇੱਥੇ ਆ ਗਿਆ ਤੇ ਉੱਥੇ ਪੜ੍ਹਦੇ ਰਹੇ। 74 ਦੇ ਵਿੱਚ ਫਿਰ ਮੈਂ ਵਾਪਸ ਗਿਆ। 74 ਚ ਫਿਰ ਮੇਰੀ ਵਾਈਫ ਤਾਂ ਮੇਰੀ ਮੰਮੀ ਇੱਥੇ ਆ ਗਿਆ ਸੀਗੇ ਇਹ ਉੱਥੇ ਸੀਗੇ। ਇਹਨੇ ਫਿਰ ਜਿੱਦਾਂ ਮੇਰਾ ਇੱਕ ਲੜਕੇ ਦਾ ਜਨਮ ਫਿਰ ਇੱਥੇ ਦਾ
ਉਹ 7 ਕੁ ਮਹੀਨਿਆਂ ਦਾ ਫਿਰ ਮੈਂ ਇੰਡੀਆ ਚਲੇ ਗਿਆ ਉਹਨੂੰ ਲੈ ਕੇ। ਤੇ ਫਿਰ ਮੈਂ ਉੱਥੇ ਕੋਠੀ ਪਾਉਣ ਲੱਗ ਪਿਆ, 2 ਸਾਲ ਰਿਹਾ ਕੋਠੀ ਦਾ। ਫਿਰ ਮੈਂ ਆਪਣੇ ਛੋਟੇ ਮੁੰਡੇ ਨੂੰ, ਵਾਈਫ ਨੂੰ, ਮੰਮੀ ਨੂੰ ਉੱਥੇ ਛੱਡ ਆਉਂਦਾ। ਫਿਰ ਮੈਂ 76 ਵਿੱਚ ਫਿਰ ਆ ਗਿਆ ਮੁੜ ਕੇ। ਤੇ ਫਿਰ ਮੈਂ 5-6 ਸਾਲ ਇੱਥੇ ਰਿਹਾ। ਤਾਂ ਇਹ 70 ਫਿਰ ਇਹ ਮਨਜੀਤ ਹੁਣਾਂ ਨੂੰ, ਇਹਨਾਂ ਨੂੰ ਸੱਦਿਆ। ਉਹ ਤੋਂ ਬਾਅਦ ਫਿਰ ਇੱਥੇ ਪੜ੍ਹੇ। ਤੇ ਦੂਆ ਮੇਰਾ ਲੜਕਾ ਵੀ ਇੱਥੇ ਪੜ੍ਹਿਆ। ਤੇ ਡਾਊਨਲਡ ਰਹਿੰਦੇ ਰਹੇ ਹਾਂ। ਹਾਂਜੀ। ਜਦ ਇਹ ਆਏ ਤਾਂ ਅਸੀਂ ਇੱਥੇ ਘਰ ਲੈ ਲਿਆ ਤਾਂ ਗੋਲਡਨ। ਫਿਰ ਤੇ ਗੋਲਡਨ ਰਹੇ ਬਹੁਤ ਚਿਰ। ਇੱਥੇ ਨਹੀਂ ਗ੍ਰੈਜੂਏਟ ਕੀਤੀ ਆ। ਹਾਂਜੀ। ਤੇ ਫਿਰ ਅਸੀਂ ਇੱਥੇ ਬਸ ਜਾਂਦੇ ਹੈਗੇ, ਹੁਣ ਤਾਂ ਤਿਆਰ ਹੋਏ। ਹਾਂਜੀ। ਅੰਕਲ ਜੀ, ਤੁਸੀਂ ਮੈਨੂੰ ਹੁਣੀ ਦੱਸਦੇ ਸੀ ਜਦੋਂ ਤੁਸੀਂ ਪਹਿਲੀ ਵਾਰੀ ਇੱਥੇ ਗੋਲਡਨ ਦੇ ਵਿੱਚ ਆਏ, ਤੁਸੀਂ ਮਾਊਂਟੇਨ ਦੇਖੇ ਕਿ ਆ ਉਹ ਕਿੰਦਾ ਇੱਥੇ ਲੋਕੀ ਕੀ ਖਾਂਦੇ ਹੋਗੇ। ਤਾਂ ਹੋਰ ਕੋਈ ਯਾਦ ਹੈਗਾ ਵਾ ਤੁਹਾਡੀ ਪਹਿਲਾਂ ਕੀ ਪਹਿਲਾਂ ਤੁਹਾਨੂੰ ਕਿੰਦਾ ਕੈਨੇਡਾ ਮਹਿਸੂਸ ਹੋਇਆ ਲੱਗਾ? ਕੈਨੇਡਾ ਮੈਨੂੰ ਇਦਾਂ ਲੱਗਾ ਸੀਗਾ ਵੀ ਜਿੱਦਾਂ ਪਹਾੜੀਆਂ ਸੀਗੀਆਂ ਆਲੇ ਦੁਆਲੇ। ਹਾਂਜੀ। ਮੈਨੂੰ ਇਦਾਂ ਲੱਗਦਾ ਕਿ ਸ਼ੇਰ ਪਿੰਜਰੇ 'ਚ ਫਸ ਗਿਆ ਹੁੰਦਾ। ਆਲੇ ਦੁਆਲੇ ਪਹਾੜੀਆਂ, ਮੈਂ ਕਿਹਾ ਕਿੱਥੇ ਆ ਕੇ ਫਸ ਗਏ ਆ, ਇੱਥੋਂ ਕਿੱਦਾਂ ਨਿਕਲਾਂਗੇ। ਜਾਣੀ ਇਦਾਂ ਮੈਨੂੰ ਬਹੁਤ ਹੋਰ ਤਰ੍ਹਾਂ ਇਹ ਲੱਗਦਾ ਸੀਗਾ ਪਹਿਲਾਂ 2-3 ਸਾਲ। ਹਾਂਜੀ। ਫਿਰ ਹੌਲੀ ਹੌਲੀ ਸਾਡਾ ਜਿੱਦਾਂ ਇੱਥੇ ਫਰੈਂਡ ਬਣ ਗਏ, ਇਕੱਠੇ ਰਹਿੰਦੇ ਹੁੰਦੇ ਸੀਗੇ ਡੋਨਲਡ। ਕਾਫੀ ਬੰਦੇ ਆਉਂਦੇ ਜਾਂਦੇ ਆਪਣੇ ਇੰਡੀਅਨ। ਫਿਰ ਹੌਲੀ ਹੌਲੀ ਦਿਲ ਲੱਗ ਗਿਆ। ਫਿਰ ਜਿਹੜੇ ਫਿਰ ਉਸ ਤੋਂ ਬਾਅਦ ਜਿਹੜੇ 5 ਸਾਲ ਪਹਿਲਾਂ ਸੀ ਕੈਨੇਡਾ ਦੇ ਵਿੱਚ, ਤੁਹਾਨੂੰ ਕੁਛ ਮੁਸ਼ਕਲ ਹੋਇਆ ਜਾਂ ਪਹਿਲੇ 5 ਸਾਲ 'ਚ? ਹਾਂਜੀ। ਨਹੀਂ, ਮੁਸ਼ਕਲ ਤਾਂ ਕੋਈ ਨਹੀਂ ਹੋਇਆ। ਤੇ ਕੰਮ ਤੇ ਵੀ ਸਾਡੇ ਬੰਦੇ ਇੱਕ ਦੂਜੇ ਦੀ ਹੈਲਪ ਕਰ ਦਿੰਦੇ ਸੀਗੇ। ਹਾਂਜੀ। ਤੇ ਫੋਰਮੈਨ ਵੀ ਤਕਰੀਬਨ ਡੈਡੀ ਸਾਡੇ ਦਾ ਜ਼ਿਆਦਾ ਚੱਲਦੀ ਹੁੰਦੀ ਸੀਗੀ। ਸਾਨੂੰ ਕੋਈ ਤਕਲੀਫ ਨਹੀਂ ਸੀ, ਕੰਮ ਦੀ ਤਾਂ ਕੋਈ ਤਕਲੀਫ ਨਹੀਂ ਸੀ, ਪਰ ਠੰਡ ਬਹੁਤ ਹੁੰਦੀ ਸੀ। 2-2 ਪੈਂਟਾਂ ਪਾਉਂਦੀਆਂ, 2-2 ਬੂਟ ਪਾ ਕੇ। ਜਿਹੜੇ ਬੂਟ ਤਾਂ ਉਹ ਜਿਹੜੇ ਹੁੰਦੇ ਆ ਆਪਣੇ ਵਿੱਚ ਉਹਦੇ ਸਪੰਜ ਜਿਹਾ ਪਾਏ ਹੋਏ, ਉਹ ਬੂਟ ਮੰਗਵਾਉਣੇ। ਠੰਡ ਇੰਨੀ ਹੁੰਦੀ ਸੀ ਇੱਥੇ 40-40 ਬਲੋ ਵੀ ਹੋ ਜਾਂਦੇ ਸੀਗੇ। 40 ਬਲੋ ਦੇ ਵਿੱਚ ਵੀ ਅਸੀਂ ਕੰਮ ਕਰਦੇ ਰਹੇ। ਉਹ ਫਿਰ ਮਿਲ ਇੱਦਾਂ ਹੋ ਜਾਂਦੀ, ਜਾਂ ਜਾਮ ਹੋ ਜਾਣੀ, ਮਿਲ ਦੀਆਂ ਮਸ਼ੀਨਾਂ ਖੜ੍ਹ ਜਾਣੀ ਚੱਲਣੀਆਂ ਨਾ। ਫਿਰ ਸਾਨੂੰ ਫੋਰਮੈਨ ਨੇ ਕਹਿਣਾ ਤੂੰ ਜਾਂ ਹੁਣ ਘਰ ਨੂੰ ਜਾਓ, ਫਿਰ ਮਿਲ ਤਾਂ ਖੜ੍ਹ ਗਈ, ਜਾਂ ਚੱਲਦੀ ਨਹੀਂ। ਫਿਰ ਵੀ ਅਸੀਂ ਸੋਚਣਾ ਵੀ ਕੰਮੇ ਕਰੀ ਜਾਈਏ ਇੰਨੀ ਠੰਡ ਦੇ ਵਿੱਚ ਵੀ। ਪੈਸੇ ਦੀ ਲੋੜ ਹੁੰਦੀ ਸੀਗੀ। ਹਾਂਜੀ। ਜਦੋਂ ਤੁਸੀਂ ਇੰਡੀਆ ਸੀ, ਤੁਹਾਡੇ ਡੈਡੀ ਚਿੱਠੀਆਂ ਲਿਖਦਾ ਹੁੰਦਾ ਸੀ ਜਾਂ ਕਹਾਣੀਆਂ ਤੁਹਾਨੂੰ ਦੱਸਦੇ ਹੁੰਦੇ ਸੀਗੇ ਕੈਨੇਡਾ ਦੇ ਵਿੱਚ ਕਿੰਦਾ ਦੀ ਜ਼ਿੰਦਗੀ ਆ? ਨਹੀਂ, ਚਿੱਠੀ ਤਾਂ ਘੱਟੇ ਪਾਉਂਦੇ ਸੀ। ਕਿਤੇ 2-4 ਮਹੀਨੇ ਜਾਂ 6 ਮਹੀਨੇ ਚਿੱਠੀ ਕਿਤੇ ਰਾਜੀ ਖੁਸ਼ੀ ਦੀ ਆਉਂਦੀ ਹੁੰਦੀ ਸੀਗੀ। ਪਰ ਉਹਦੇ ਇਹਨਾਂ ਸਿਸਟਮ ਨਹੀਂ ਸੀਗਾ। ਜਾਂ ਫਿਰ ਚਿੱਠੀ ਵੀ ਜੇ 3-4 ਮਹੀਨੇ ਪਤਾ ਲੱਗਦਾ ਸੀਗਾ ਰਾਜੀ ਖੁਸ਼ੀ ਦੇ ਵਿੱਚ, ਜਾਂ ਚਿੱਠੀ ਲਿਖਣੀ ਦੇ। ਹੁਣ ਤਾਂ ਫੋਨ ਹੈ, ਜਿੱਥੇ ਮਰਜ਼ੀ ਕਰ ਲਓ। ਉਹਦਾ ਇੰਨਾ ਕਨੈਕਸ਼ਨ ਨਹੀਂ ਸੀਗਾ। ਉਦੋਂ ਡੋਨਲਡ ਦੇ ਵਿੱਚ ਕਿੰਨੇ ਆਪਣੇ ਲੋਕ ਸੀਗੇ ਜਾਂ ਥੋੜੇ? ਜਦ ਮੈਂ ਆਇਆ ਉਦੋਂ 30 ਕੁ ਆਦਮੀ ਹੋ ਗਏ। ਤੇ ਫਿਰ ਕਈ ਵਾਰੀ 40 ਵੀ ਹੋ ਜਾਂਦੇ ਸੀ, 30 ਵੀ, 25 ਵੀ। ਲੋਕ ਕੰਮ ਜਾਂ ਸਿੱਖ ਜਾਂਦੇ ਸੀਗੇ, ਐਕਸਪੀਰੀਅੰਸ ਥੋੜਾ ਜਿਹਾ ਹੋ ਜਾਂਦਾ ਸੀਗਾ। ਵੈਨਕੂਵਰ ਨਾਲ ਫਿਰ ਕੰਮ ਮਿਲ ਜਾਂਦਾ ਸੀਗਾ। ਫਿਰ ਉਹ ਫਿਰ ਬੈਕ ਚਲੇ ਜਾਂਦੇ ਸੀ। ਉਹ ਆਪਣੇ ਵੀ ਕਹਿੰਦੇ ਉੱਥੇ ਕੰਮ ਮਿਲ ਜਾਣਾ। ਤੇ ਕੁਛ ਫਿਰ ਇੱਥੇ ਜਾਦੇ ਲੋਕ, ਇੱਥੇ ਵੀ ਉਹਦੇ ਕਈ ਫੈਮਲੀਆਂ ਹਾਲੇ ਟਿਕੀਆਂ, ਹੁਣ ਮੂਵ ਹੋਈਆਂ ਜਾਦੇ ਪਹਿਲਾਂ ਤੋਂ। ਜਿੱਦਾਂ ਹਾਲੇ ਵੀ ਇੱਥੇ ਜਿੱਦਾਂ ਅਸੀਂ ਹੈਗੇ ਆ, ਕਰਮ ਸਿੰਘ ਬਰਨ, ਸੰਦਰ, ਜਾਂ ਹੋਰ ਕਈ ਫੈਮਲੀਆਂ ਹੈਗੀਆਂ ਹਾਲੇ ਵੀ, ਅਟਵਾਲ, ਕਾਫੀ ਫੈਮਲੀਆਂ ਹਾਲੇ ਵੀ ਇੱਥੇ ਉਹਦੀਆਂ ਟਿਕੀਆਂ। ਤੇ ਹੁਣ ਇੱਥੇ ਕੰਮ ਨਹੀਂ ਮਿਲਦੇ। ਜਿੱਦਾਂ ਨੇ ਕੰਮ ਤਾਂ ਹੈਗੇ ਆ, ਪਰ ਨਿਆਣੇ ਬਾਹਰ ਚਲੇ ਗਏ। ਜਦ ਕੰਮ ਨਿਆਣਿਆਂ ਨੂੰ ਨਹੀਂ ਮਿਲਦੇ, ਨਿਆਣੇ ਪੜ੍ਹਨ ਬਾਹਰ ਜਾਂਦੇ ਆ, ਕੰਮ ਉੱਧਰ ਲੈ ਲੈਂਦੇ। ਫਿਰ ਸਿਆਣੇ ਕਹਿੰਦੇ ਚਲੋ ਅਸੀਂ ਵੀ ਨਿਆਣੇ ਕੋਈ ਚੱਲਦੇ, ਰਿਟਾਇਰ ਹੋ ਕੇ ਸਾਰੇ। ਇੱਥੋਂ ਪਾਪੂਲੇਸ਼ਨ ਬਹੁਤ ਘੱਟ ਗਈ। ਇੱਥੇ 150 ਫੈਮਲੀ ਤਕਰੀਬਨ ਹੋ ਚੁੱਕੀ ਹੈ ਗੋਲਡਨ ਦੇ ਵਿੱਚ। ਉਦੋਂ ਤੁਸੀਂ ਪਹਿਲੀ ਵਾਰੀ ਆਏ ਸੀ ਇੱਥੇ ਡੋਨਲਡ ਦੇ ਵਿੱਚ, ਜ਼ਿਆਦਾ ਆਦਮੀ ਸੀਗੇ? ਫੈਮਲੀਆਂ ਕਿੰਨੀਆਂ ਸੀਗੀਆਂ? ਫੈਮਲੀ ਜਦ ਮੈਂ ਤਾਂ ਕੋਈ ਫੈਮਲੀ ਨਹੀਂ ਸੀਗੀ। ਸਿੰਗਲ ਬੰਦੇ ਹੁੰਦੇ, ਸਿੰਗਲੇ ਬੰਦੇ ਸੀਗੇ ਸਾਰੇ। ਤੇ ਪਹਿਲੀ ਫੈਮਲੀ ਮੇਰੇ ਖਿਆਲ ਆਪਣੇ ਗੁਰਨਾਮ ਕੌਰ ਬਰਨ ਇਹ ਆਏ ਆ। ਤੇ ਇੱਕ ਸਾਡੇ ਭੂਆ ਦੀ ਕੁੜੀ ਤੇ ਗੁਰਦਿਆਲ ਰਾਏ ਉਹ ਆਏ ਆ। ਤੇ ਫਿਰ ਇੱਦਾਂ ਗੁਰਦਿਆਲ ਰਾਏ ਦੂਆ ਸੀਨੀਅਰ ਉਹ ਫਿਰ ਆਇਆ, ਉਹਦੀ ਫੈਮਿਲੀ ਆ ਗਈ। ਫਿਰ ਆਪਣੇ ਪਤਾਰਿਆਂ ਦੀ ਫੈਮਿਲੀ ਆ ਗਈ। ਫਿਰ ਕਾਫੀ ਫੈਮਲੀਆਂ ਹੋ ਗਈਆਂ ਸੀ। ਡੋਨਲਡ ਰਹੇ ਅਸੀਂ।
ਤੇ ਫਿਰ ਉਹ ਟ੍ਰੇਲਰ ਕੋਟ ਹੁੰਦਾ ਸੀਗਾ। ਪਹਿਲਾਂ ਤਾਂ ਬੰਕ ਹਾਊਸ ਹੁੰਦੇ ਸੀ, ਕੰਪਨੀ ਦੇ ਘਰ ਹੁੰਦੇ ਸੀ। ਫਿਰ ਉਹ ਬੰਕ ਹਾਊਸ ਵੀ ਪੱਟ ਹੋ ਗਿਆ, ਕੰਪਨੀ ਬੈਗੇ ਸੀ। ਪਹਿਲਾਂ ਸਿਲਕੈਕਸ ਪ੍ਰੂਸ ਸੀਗੀ, ਫਿਰ ਐਵਨਸ ਪ੍ਰੋਟੈਕਟ ਵਾਲਿਆਂ ਨੇ ਲੈ ਲਈ। ਉਹਨੇ ਫਿਰ ਬੰਕ ਹਾਊਸ ਵੀ ਬੰਦ ਕਰ ਦਿੱਤਾ ਤੇ ਘਰ ਹੁੰਦੇ ਸੀ ਉਹ ਰੈਂਟ ਤੇ ਲੈ ਹੋਏ ਥੋੜ੍ਹੇ ਜਿਹੇ। ਉਹਨੇ ਉਹ 'ਚ ਰਹਿੰਦੇ ਰਹੇ। ਫਿਰ ਟ੍ਰੇਲਰ ਕੋਟ ਲੈ ਲਿਆ। ਫਿਰ ਟ੍ਰੇਲਰ ਕੋਟ ਸਾਡੇ ਲੋਕ ਮੂਵ ਹੋ ਗਏ। ਫਿਰ ਉਹ ਟ੍ਰੇਲਰ ਕੋਟ ਵੀ ਜਿੱਦਾਂ ਬੰਦ ਹੋ ਗਿਆ। ਪਹਿਲਾਂ ਸਕੂਲ ਵੀ ਹੁੰਦਾ ਸੀ ਉੱਥੇ, ਨਿਆਣੇ ਕਈ ਆਪਣੇ ਉੱਥੇ ਆਪਣੇ ਸਕੂਲ 'ਚ ਪੜ੍ਹੇ ਵੀ ਆ। ਤੇ ਫਿਰ ਹੌਲੀ ਹੌਲੀ ਲੋਕ ਗੋਲਡਨ ਨੂੰ ਮੂਵ ਹੋਣ ਲੱਗ ਪਏ। ਤੇ ਫਿਰ ਸਾਰੇ ਹੁਣ ਤਾਂ ਡਾਊਨ ਫਿਰ ਕੋਈ ਵੀ ਨਹੀਂ ਰਿਹਾ, ਸਾਰੇ ਗੋਲਡਨ ਆ ਗਏ। ਹੁਣ ਗੋਲਡਨ ਵੀ ਘਟੇ ਹੀ ਆ। ਤੇ ਸਾਰੇ ਕੋਈ ਕਲਗਰੀ ਚਲੇ ਗਏ, ਕੋਈ ਵੈਨਕੂਵਰ ਚਲੇ ਗਏ, ਕੋਈ ਐਡਮਿੰਟਨ ਵੀ ਗਏ ਆ। ਕਾਫੀ ਲੋਕ ਇੱਥੋਂ ਇੱਦਾਂ ਮੂਵ ਹੋ ਗਏ। ਜਿਹੜੇ ਇੱਥੇ ਜਾਣੋ ਦੇ ਵਿੱਚ ਆਪਣੇ ਬੰਦੇ ਹੁੰਦੇ ਸੀਗੇ, ਜਿਹੜੀ ਆ ਪੰਜਾਬੀ ਸਿੱਖ ਦਾ ਹੌਲੀਡੇ ਆ, ਵਿਸਾਖੀ, ਦੀਵਾਲੀ, ਉਹ ਅਸੀਂ ਚੀਜ਼ਾਂ ਮਨਾਉਂਦੇ ਹੁੰਦੇ ਸੀ। ਉਹ ਅਸੀਂ ਕੋਖੋ 'ਚ ਮਨਾਉਂਦੇ ਰਹੇ ਹਾਂ। ਜਦੋਂ ਕੋਈ ਦੀਵਾਲੀ ਹੋਣੀ, ਉਸ ਕੋਖੋ 'ਚ ਪ੍ਰਸ਼ਾਦ ਬਣਾ ਲੈਣਾ। ਆਪੇ ਇੱਕ ਬੰਦਾ ਹੁੰਦਾ ਲੱਡੂ ਵੀ ਬਣਾ ਲੈਣੇ ਮਾੜੇ ਮੋਟੇ ਉੱਦਾਂ ਜਿੱਦਾਂ। ਤੇ ਉਹ ਜਿੱਦਾਂ ਇੱਦਾਂ ਕਰਦੇ ਰਹੇ, ਪਰ ਇੱਦਾਂ ਅਸਲੀ ਵਧੀਆ ਨਹੀਂ ਸੀਗੀ। ਪਰ ਬਾਜਾ ਬੂਜਾ ਮੇਰਾ ਡੈਡੀ ਮਾੜਾ ਜਿਹਾ ਵਜਾ ਲੈਂਦਾ ਹੁੰਦਾ ਸੀ। ਉਹ ਸ਼ਬਦ ਇੱਕ ਦੋ ਪੜ੍ਹ ਲੈਣੇ ਕੋਖੋ ਹਾਊਸ ਦੇ ਵਿੱਚ ਇੱਦਾਂ। ਜਦੋਂ ਵੀਕਐਂਡ ਹੁੰਦਾ ਸੀਗਾ, ਛੁੱਟੀਆਂ ਹੁੰਦੀਆਂ ਸੀ, ਫਿਰ ਕੀ ਕਰਦੇ ਹੁੰਦੇ ਸੀ? ਛੁੱਟੀ ਨੂੰ ਤਾਂ 2 ਦਿਨ ਹੁੰਦੇ ਸੀਗੇ। ਫਿਰ ਅਸੀਂ ਫਿਰ ਬਾਹਰ ਜਿੱਦਾਂ ਚਲੇ ਜਾਣਾ ਰਿਵੇ ਤੇ ਉੱਥੇ ਜਾ ਕੇ ਫਿਰ ਬੀਰ ਬੂਰ ਲੈ ਜਾਣੀ, ਡਰਿੰਕ ਲੈ ਜਾਣੀ। ਫਿਰ ਕਰੀ ਚਿਕਨ ਬਣਾ ਲੈਣਾ ਤੇ ਰੋਟੀਆਂ ਪਕਾ ਕੇ ਕੋਖੋ 'ਚੋਂ ਲੈ ਜਾਣੀਆਂ। ਫਿਰ ਉੱਥੇ ਬਹਿ ਕੇ ਜਿੱਦਾਂ ਸਾਰਿਆਂ ਨੂੰ ਬੱਟਿਆਂ ਦੇ ਉੱਤੇ ਬਹਿ ਕੇ ਰੋਟੀਆਂ ਵੀ ਖਾਣੀਆਂ, ਸ਼ੁਗਰ ਮੁਗਰ ਕਰਨਾ ਤੇ ਫਿਰ ਘਰ ਨੂੰ ਆ ਜਾਣਾ। ਇਹ ਸਾਡਾ ਫਨ ਹੁੰਦਾ ਸੀ ਵੀਕਐਂਡ ਤੇ। ਕਦੀ ਵੀ ਗੱਲ ਹੁੰਦੀ ਸੀ ਅਸੀਂ ਇੰਡੀਆ ਨੂੰ ਯਾਦ ਕਰਦੇ ਆ? ਇਹ ਤਾਂ ਹੁੰਦੀ ਰਹਿੰਦੀ ਸੀ। ਇੰਡੀਆ ਨੂੰ ਤਾਂ ਮਿਸ ਸਾਰੇ ਕਰਦੇ ਹੁੰਦੇ, ਜ਼ਿਆਦਾ ਆਉਂਦੇ ਆ। ਤੇ ਪਹਿਲਾਂ ਤਾਂ ਜ਼ਿਆਦਾ ਹੀ ਮਿਸ ਕਰਦੇ। ਜਿਹੜੇ ਨਿਆਣੇ ਇੱਥੇ ਜੰਮੇ ਮਰੇ ਉਹ ਨਹੀਂ ਮਿਸ ਕਰਦੇ, ਅਸੀਂ ਤਾਂ ਹਾਲੇ ਵੀ ਕਰਦੇ ਹਾਂ। ਤੁਸੀਂ ਪਹਿਲਾਂ ਵੈਨਕੂਵਰ ਆਏ, ਫਿਰ ਡੋਨਲਡ, ਫਿਰ ਗੋਲਡਨ। ਤੁਸੀਂ ਹੋਰ ਕੋਈ ਸ਼ਹਿਰਾਂ ਦੇ ਵਿੱਚ ਵੀ ਰਹੇ ਜਾਂ ਹੋਰ ਸ਼ਹਿਰਾਂ 'ਚ ਕੰਮ ਕੀਤਾ? ਨਹੀਂ, ਹੋਰ ਅਸੀਂ ਕਿਤੇ ਨਹੀਂ ਕੀਤਾ। ਓਕੇ। ਮੈਂ ਤਾਂ ਜਦੋਂ ਵੈਨਕੂਵਰ ਆਇਆ ਤੇ ਆਉਂਦਾ ਫਿਰ ਇੱਥੇ ਡੋਨਲਡ ਆ ਗਏ। ਫਿਰ ਡੋਨਲਡ ਆਪਣੇ ਮਿਲ ਬੰਦ ਹੋ ਗਈ, ਮੇਰੇ ਖਿਆਲ ਇਹ ਹੋਈ 90 'ਚ। ਤੇ ਫਿਰ ਉਹ ਸਾਰੇ ਜਿਹੜੇ ਕੰਪਨੀ ਟ੍ਰਾਂਸਫਰ ਕਰ ਦਿੱਤੇ ਪਲਾਈਵੁੱਡ ਪਲਾਂਟ। ਹੁਣ ਤਾਂ LVL ਕਹਿ ਦਿੰਦੇ ਆ, ਇਹ ਬੀਮ ਬਣਦੇ ਆ। ਫਿਰ ਇੱਥੇ ਵੀ ਮੈਂ 10 ਸਾਲ ਕੀਤਾ, ਹੁਣ ਮੈਂ ਰਿਟਾਇਰ ਹੋ ਗਿਆ। ਤੇ ਉਹ ਮਿਲ ਉੱਥੇ ਬੰਦੇ ਹੋਏ, ਜਿਆਦਾ ਮੁੜ ਕੇ ਚੱਲੀ। ਇਸੇ ਕਰਕੇ ਬਹੁਤੇ ਲੋਕ ਜਿਹੜੇ ਇੱਥੋਂ ਮੂਵ ਹੋ ਗਏ, ਉਹ ਮਿਲ ਖੜ੍ਹਨੇ ਕਰਕੇ। ਤੁਸੀਂ ਕਦੇ ਵੀ ਵਾਪਸ ਇੰਡੀਆ ਨੂੰ ਗਏ? ਇੰਡੀਆ ਨੂੰ ਤਾਂ ਮੈਂ ਕਈ ਵਾਰੀ ਜਾਇਆ। ਹੁਣ ਤਾਂ ਮੈਂ ਹਰੇਕ ਸਾਲ ਚੱਲ ਜਾਂਦਾ। ਰਿਟਾਇਰ ਜ਼ਿਆਦਾ ਹੋਇਆ ਤਾਂ ਪਹਿਲਾਂ ਵੀ ਮੈਂ ਉੱਦਾਂ ਤਕਰੀਬਨ 2-3 ਸਾਲ ਬਾਅਦ ਜਾ ਹੁੰਦਾ ਸੀ। ਤੁਹਾਡੇ ਕੋਲ ਹੋਰ ਕਹਾਣੀਆਂ ਹੈਗੀਆਂ ਜੇ ਤੁਸੀਂ ਸਾਂਝਾ ਕਰਨਾ ਚਾਹੁੰਦੇ ਆ? ਹੋਰ ਕੋਈ ਖਾਸ ਤਾਂ ਨਹੀਂ, ਇਹੀ ਸਾਡੀ ਜ਼ਿੰਦਗੀ ਦੀ ਕਹਾਣੀ ਹੈ ਬਹੁਤੀ ਤੇ ਬਾਕੀ ਤਾਂ ਆਪਣੀ ਫੈਮਿਲੀ ਸਾਡੀ ਇੱਥੇ ਠੀਕ ਆ। ਫਿਰ ਅਸੀਂ ਜਿੱਦਾਂ ਮੋਟਰ ਲੈ ਲਿਆ ਸਾ ਰੈਮ। ਤੇ ਉਹ ਮੈਂ ਨਿਆਣੇ ਜ਼ਿਆਦਾ ਆਏ, ਫਿਰ ਮਨਜੀਤ ਇਹ ਪੜ੍ਹ ਕੇ ਥੋੜ੍ਹਾ ਯੂਨੀਵਰਸਿਟੀ ਵੀ ਗਿਆ 2 ਸਾਲ। ਉਹਦੇ ਬਾਅਦ ਫਿਰ ਇਹ ਬਾਤ ਬੂਤ ਨੇ ਇੰਗਲਿਸ਼ ਜਾਣਨ ਲੱਗ ਪਏ। ਤੇ ਸਾਨੂੰ ਤਾਂ ਬਾਅਦ ਵਿੱਚ ਇਹਨਾਂ ਫਿਰ ਅਸੀਂ ਮੋਟਰ ਲਿਆ ਸਾਂਝਾ ਢੇਸੀਆਂ ਦੇ ਨਾਲ। ਤੇ ਉਹ ਫਿਰ ਮੋਟਰ ਚੱਲਦਾ ਰਿਹਾ ਕਾਫੀ, ਹੁਣ ਇਹ ਸਕਸੈਸਫੁਲ ਰਿਹਾ। ਤੇ ਫਿਰ ਅਸੀਂ ਇੱਕ ਰਮਾਡਾ ਬਣਾਇਆ। ਫਿਰ ਹੁਣ ਰਮਾਡਾ, ਫਿਰ ਅਸੀਂ ਇੱਕ ਸਕੈਚਬਨ ਵੀ ਮੋਟਰ ਲਿਆ। ਉਹ ਵੀ ਅਸੀਂ ਇੱਕ ਸ਼ੇਅਰ ਹੋਟਲ ਸੀਗੇ ਸਾਡੇ ਨਾਲ, ਸਾਡੇ ਭਾਈ ਬੰਦੇ, ਉਹ ਵੀ 5-6 ਸਾਲ ਅਸੀਂ ਚਲਾਇਆ। ਫਿਰ ਉਹ ਤਾਂ ਵੇਚ ਦਿੱਤਾ। ਰੈਮ ਮੋਟਲ ਵੀ ਵੇਚ ਦਿੱਤਾ। ਫਿਰ ਇਹ ਸਾਡੇ ਕੋਲ ਰਮਾਡਾ ਰਹਿ ਗਿਆ। ਤੇ ਹੁਣ ਅਸੀਂ ਇੱਕ ਇੱਥੇ ਆਪਣੇ ਰਿਵਰ ਸਟੋਕ ਨਵਾਂ ਮੋਟਲ ਬਣਾਇਆ, ਹਾਲੇ 2 ਵੀਕਾਂ ਹੋਈਆਂ ਖੁੱਲ੍ਹੇ ਨੂੰ। ਤੇ ਇਹ ਸਾਡਾ ਛੋਟਾ ਮੁੰਡਾ ਵੈਨਕੂਵਰ ਰਹਿੰਦਾ, ਲੜਕੀ ਮੇਰੀ ਇੱਥੇ ਕਲਗਰੀ ਆ। ਤੇ ਬੜਾ ਮੁੰਡਾ ਇੱਥੇ ਆ, ਤੇ ਮੇਰਾ ਪੋਤਾ ਇੱਥੇ ਹੈਗੇ, ਛੁੱਟੀ ਆਏ ਹੋਏ।
ਜਿਹੜਾ ਆਹ ਜਿੱਥੇ ਸੀ ਗੁਰਦੁਆਰੇ ਦੇ ਵਿੱਚ ਅਸੀਂ ਹੁਣ ਬੈਠੇ ਆ 1981 ਦੇ ਵਿੱਚ ਬਣਿਆ ਸੀ। ਉਸ ਤੋਂ ਪਹਿਲਾਂ ਜਿਹੜੀ ਆਪਣੀ ਕਮਿਊਨਿਟੀ ਸੀ ਸੋਚੇ ਕਿਸੇ ਦੀ ਡੈਥ ਹੋ ਜਾਵੇ ਜਾਂ ਵਿਆਹ ਹੋਣਾ ਸੀ, ਉਹ ਕੀ ਕਰਦੀ ਹੁੰਦੀ ਸੀ ਕਮਿਊਨਿਟੀ ਉਹਦਾ? ਜਦ ਡੈਥ ਹੋ ਜਾਵੇ ਤੇ ਇੱਥੇ ਚਰਚ ਦੇ ਵਿੱਚ ਮੂੰਹ ਦਿਖਾਲ ਦਿੰਦੇ ਸੀਗੇ ਤੇ ਇੱਥੇ ਆਪਣੀ ਬੋਡੀ ਲਿਜਾਂਦੇ ਸੀਗੇ ਸੈਲਮਨਾਰ ਜਾਂ ਕੈਮਲੂ। ਇੱਥੇ ਬੋਡੀ ਲਿਜਾ ਕੇ ਉੱਥੇ ਸੰਸਕਾਰ ਕਰਦੇ ਨੇ। ਤੇ ਵਿਆਹ ਸ਼ਾਦੀ ਦਾ ਥੋੜੀਆਂ ਵਿਆਹ ਸ਼ਾਦੀਆਂ ਹੋਈਆਂ ਇੱਥੇ ਹਾਲ ਹੁੰਦਾ ਸੀ, ਲੌਂਗ ਹਾਲ ਕਹਿੰਦੇ ਉਹਨੂੰ, ਕਿੰਗਡਮ ਹਾਲ। ਤੇ ਉਹਦੇ ਵਿੱਚ ਵਿਆਹ ਹੁੰਦਾ ਸੀਗਾ ਤੇ ਜਿਹੜੀਆਂ ਲੇਡੀਜ਼ ਹੁੰਦੀਆਂ ਸੀਗੀਆਂ ਉਹਨੀ ਤਾਂ ਘਰ ਜਾ ਕੇ ਨੱਚਣਾ ਤੇ ਬੰਦਿਆਂ ਜੇ ਡਰਿੰਕ ਡਰੂੰਕ ਕਿਸੇ ਪ੍ਰਾਹੁਣੇ ਦੇ ਬੰਦੇ ਜੁਦੇ ਹੁੰਦੇ, ਬੁੜੀਆਂ ਤਾਂ ਬੰਦੇ ਇਕੱਠੇ ਨਹੀਂ ਹੁੰਦੇ ਸੀਗੇ। ਫਿਰ ਇਹਦੇ ਪਿਆਰੇ ਗੋਸਲ ਸੀਗਾ, ਇਹਦੇ ਮੁੰਡੇ ਦਾ ਵਿਆਹ ਹੋਇਆ ਸੀਗਾ ਇੱਥੇ, ਇਹ ਕੁੜੀ ਦਾ ਸ਼ਾਇਦ। ਉਦੋਂ ਇਕੱਠੀ ਪਾਰਟੀ ਆ ਸੇਵਕ ਸੈਂਟਰ ਗੋਲਡਨ ਚ ਹੋਈ ਸੀਗੀ। ਉਦੋਂ ਬੰਦੇ ਤਾਂ ਬੁੜੀਆਂ ਨੇ ਇੱਕ ਤਾਂ ਪਾਰਟੀ ਕੀਤੀ ਜਾਣੀ, ਉਦੋਂ ਇੱਦਾਂ ਕਹਿੰਦੇ ਸੀ ਬੁੜੀਆਂ ਦੇ ਬੰਦਿਆਂ ਦੀ ਪਾਰਟੀ ਚਾਹੀਦੀ ਨਹੀਂ ਇਕੱਠਿਆਂ ਦੀ। ਪਹਿਲਾਂ ਇੰਡੀਆ ਵਾਲਾ ਰਿਵਾਜ ਚੱਲਦਾ ਸੀ ਤੇ ਇੱਦਾਂ ਫਿਰ ਉਹ ਤੋਂ ਫਿਰ ਸ਼ੁਰੂ ਹੋ ਗਿਆ। ਵੈਨਕੂਵਰ ਨਾਲ ਤਾਂ ਬਹੁਤ ਚੱਲਦਾ ਸੀਗਾ ਤੇ ਇੱਥੇ ਲੋਕ ਉਹ ਵਿਚਾਰ ਬੜੀ ਕਰਨ ਵੀ ਬੁੜੀਆਂ ਤੇ ਲੇਡੀਆਂ ਇਕੱਠੇ ਪਾਰਟੀ ਕਰਦੇ ਆ, ਨੱਚਦੇ ਆ, ਇਹਨੇ ਹੋਰ ਤਰ੍ਹਾਂ ਲੱਗਦਾ ਸੀਗਾ। ਤੇ ਵੈਨਕੂਵਰ ਤਾਂ ਫਾਰਵਰਡ ਸੀਗਾ ਥੋੜ੍ਹੇ ਜਿਹੇ, ਇੱਥੇ ਥੋੜ੍ਹੇ ਜਿਹੇ ਬੈਕਵਰਡ ਹੀ ਸੀਗੇ ਅਸੀਂ। ਤੇ ਅਸੀਂ ਇੱਦਾਂ ਪਹਿਲਾਂ ਇੰਡੀਆ ਵਾਲਾ ਰਿਵਾਜ ਕਰਦੇ ਰਹੇ ਤੇ ਵਿਆਹ ਇੱਥੇ ਜਾਂ ਗੁਰਦੁਆਰਾ ਬਣਿਆ ਉਦੋਂ ਵੀ ਕਈ ਵਿਆਹ ਇੱਥੇ ਫਿਰ ਕੁੜੀਆਂ ਦੇ ਹੋਏ ਆ ਤੇ ਕਈ ਮੁੰਡਿਆਂ ਦੇ ਵੀ ਵਿਆਹ ਹੋਏ ਆ ਤੇ ਕਾਫੀ ਸ਼ਾਦੀਆਂ ਹੋਈਆਂ ਇੱਥੇ। ਫਿਰ 1981 ਤੋਂ ਪਹਿਲਾਂ ਬਾਬਾ ਜੀ ਦੀ ਬੀੜ ਨਹੀਂ ਇੱਥੇ ਸੀਗੀ? ਨਹੀਂ, ਇੱਥੇ ਫਿਰ ਜਦੋਂ ਵਿਆਹ ਹੁੰਦਾ ਸੀ ਫਿਰ ਕਿੱਥੇ ਉਹ ਬੀੜ ਲੈ ਉਹ ਕੇ ਬੀੜ ਕੈਮਲੂਪ ਤੋਂ ਲਿਆਉਂਦੇ ਹੁੰਦੇ ਸੀਗੇ। ਮਹਾਰਾਜ ਦੀ ਬੀੜ ਕੈਮਲੂਪ ਤੋਂ ਲਿਆ ਕੇ ਫਿਰ ਮਹਾਰਾਜ ਦੀ ਬੀੜ ਤੇ ਆਨੰਦ ਕਾਰਜ ਕਰਕੇ ਫਿਰ ਉਹ ਉੱਥੇ ਛੱਡੇ ਹੋਣੀ ਜਾਂ ਉੱਥੋਂ ਬੰਦੇ ਆ ਜਾਂਦੇ ਹੁੰਦੇ ਸੀ ਇੱਧਰ ਤੇ ਬਾਹਰੋਂ ਲਿਆਉਂਦੇ। ਬੀੜ ਮਹਾਰਾਜ ਦੀ ਹੈ ਨਹੀਂ ਸੀਗੀ। ਓਕੇ ਤੁਸੀਂ ਕਹਿ ਚੁੱਕੇ ਤੁਸੀਂ ਇੱਥੇ ਕੈਨੇਡਾ ਆ ਗਏ, ਆਪਣੇ ਨਿਆਣਿਆਂ ਨੂੰ ਸੱਦਿਆ ਨਾਲੇ ਆਪਣੀ ਵਾਈਫ ਨੂੰ, ਤੁਸੀਂ ਹੋਰ ਕਿਸੇ ਨੂੰ ਸੱਦਿਆ ਕੈਨੇਡਾ ਨੂੰ? ਕੈਨੇਡਾ ਦੇ ਵਿੱਚ ਉਹਦਾ ਡੈਡੀ ਨੇ ਤਾਂ ਸਾਡੇ ਨੇ ਕਾਫੀ ਬੰਦੇ ਸੱਦੇ ਆ। ਉਹਨਾਂ ਆਪਣੀਆਂ 2 ਭੈਣਾਂ, ਉਹਨਾਂ ਦਾ ਪਰਿਵਾਰ, ਮੈਂ ਆਪਣਾ ਮਾਮਾ, ਉਹਨਾਂ ਦਾ ਪਰਿਵਾਰ ਤੇ ਕਾਫੀ ਬੰਦੇ ਅਸੀਂ ਇੱਥੇ ਮੰਗਾਏ ਆ। ਉਹਨਾਂ ਦੀ ਮਦਦ ਵੀ ਕੀਤੀ ਹੈ, ਹੈਲਪ ਕੀਤੀ ਹੈ, ਇੱਥੇ ਕੰਮ ਵੀ ਦਵਾਇਆ ਤੇ ਕਾਫੀ ਮਦਦ ਕੀਤੀ ਹੈ। ਓਕੇ, ਤੁਹਾਡੇ ਕੋਲ ਹੋਰ ਕੋਈ ਕਹਾਣੀਆਂ ਹੈਗੀ ਉਹ ਜਿਹੜਾ ਮੈਂ ਜਾਂ ਤੁਸੀਂ ਕੁਝ ਕਹਿਣਾ ਚਾਹੁੰਦੇ ਆ ਜੋ ਕੁਝ ਮੈਂ ਨਹੀਂ ਪੁੱਛਿਆ? ਮੇਬੀ ਮੈਂ ਨਹੀਂ ਕੁਝ ਤੁਹਾਨੂੰ ਉਸ ਪੁੱਛਿਆ ਜਿਹੜੀ ਇੰਪੋਰਟੈਂਟ ਤੁਹਾਡੇ ਲਈ ਹੋਊਗੀ ਜਾਂ ਪੰਜਾਬੀ ਕਮਿਊਨਿਟੀ ਦੀ ਇੰਪੋਰਟੈਂਟ ਹੋਊਗੀ ਕੋਈ ਗੱਲ? ਹੋਰ ਤਾਂ ਕੋਈ ਨਹੀਂ ਹੈਗਾ। ਹੁਣ ਜਿੱਦਾਂ ਪਹਿਲਾਂ ਇੱਦਾਂ ਕੈਨੇਡਾ 'ਚ ਆਏ ਆ ਤਾਂ ਬੜਾ ਲੱਗਦਾ ਸੀਗਾ ਵੀ ਅਸੀਂ ਇੰਡੀਆ ਨੂੰ ਮੁੜ ਜਾਣਾ ਤੇ ਇੰਡੀਆ ਜਾ ਕੇ ਰਹਿਣਾ ਜਾਂ ਬੁੜੇ ਹੋ ਜਾਣਾ ਸਿਆਣੇ ਹੋ ਕੇ। ਹੁਣ ਉਹ ਜ਼ਿੰਦਗੀ ਦੇ ਵਿੱਚ ਤਬਦੀਲੀ ਆ ਗਈ। ਹੁਣ ਸਾਨੂੰ ਉਹ ਮੁਲਕ ਲੱਗਦਾ ਇੱਦਾਂ ਵੀ ਕਿਸੇ ਦਾ ਆ, ਆਹ ਮੁਲਕ ਸਾਨੂੰ ਲੱਗਦਾ ਵੀ ਆਪਣਾ ਆ। ਤੇ ਹੁਣ ਉੱਥੇ ਜਾਈਦਾ ਤਾਂ ਹੈਗਾ ਜਾਇਦਾਦ ਕਰਕੇ, ਆਪਣੇ ਪਿੰਡ ਦੇ ਬੰਦੇ ਹੋਰ ਜੋ ਕੁਝ ਬਾਕੀ ਤੇ ਰਿਸ਼ਤੇਦਾਰ ਕਰਕੇ ਜਾਈਦਾ, ਪਰ ਉੱਥੇ ਜਾਣ ਨੂੰ ਹੁਣ ਰੂਹ ਨਹੀਂ ਕਰਦੀ। ਇੱਥੇ ਦਿਲ ਲੱਗ ਗਿਆ ਤੇ ਇਹ ਮੁਲਕ ਹੁਣ ਇੱਥੇ ਸਿਟੀਜ਼ਨ ਵੀ ਬਣ ਗਏ ਆ ਤੇ ਪਰਿਵਾਰ ਵੀ ਇੱਥੇ ਆ ਤੇ ਹੁਣ ਸਾਨੂੰ ਬਹੁਤ ਰਿਸ਼ਤੇਦਾਰ ਇੱਥੇ ਆ, ਸਾਰੇ ਪਿਆਰ ਬਹੁਤ ਕਰਦੇ ਆ। ਇਸ ਕਰਕੇ ਵੀ ਹੁਣ ਜਿੱਦਾਂ ਉਹ ਮੁਲਕ ਸਾਡਾ, ਨਿਆਣੇ ਵੀ ਕਹਿੰਦੇ ਸਾਥੇ ਜਾ ਨਹੀਂ ਹੋਣਾ, ਹੁਣ ਅਸੀਂ ਵੀ ਕਿੰਨਾ ਚਿਰ ਜਾਈ ਜਾਣਾ, ਅਸੀਂ ਵੀ ਸਿਆਣੇ ਆ ਤੇ ਫਿਰ ਉਹ ਮੁਲਕ ਸਾਡਾ ਹੁਣ ਛੁੱਟ ਜਾਣਾ। ਇਹ ਹੱਟ ਤਾਂ ਹੁੰਦਾ ਪਰ ਕਰ ਕੀ ਸਕਦੇ, ਜਿੱਥੇ ਵਧੀਆ ਥਾਂ ਉੱਥੇ ਬੰਦਾ ਰਹਿਣਾ ਚਾਹੁੰਦਾ। ਇਹ ਮੁਲਕ ਵਧੀਆ ਕਰਕੇ ਇੱਥੇ ਸੈਟਲ ਹੋ ਗਿਆ, ਸਾਰੇ ਸੈਟਲ ਹੋਣੇ ਸਰ। ਹੁਣ ਬਿਜ਼ਨਸ ਵੀ ਇੱਥੇ ਹੀ ਹੈ, ਕੰਮਕਾਰ ਇੱਥੇ ਨਿਆਣੇ ਵੀ। ਓਕੇ, ਥੈਂਕ ਯੂ ਅੰਕਲ। ਤੁਸੀਂ ਅੰਕਲ ਜੀ ਤੁਸੀਂ ਬੈਠੇ ਇੱਥੇ ਮੇਰੇ ਨਾਲ ਇੰਟਰਵਿਊ ਲਈ। ਥੈਂਕ ਯੂ। ਜਿਆਦਾ ਅਸੀਂ ਆਹ ਗੁਰਦੁਆਰਾ ਇੱਥੇ ਬਣਾਇਆ ਸੰਗਤ ਨੇ 81 'ਚ, ਇਹ ਬਣਿਆ ਨਵਾਂ ਜਿਹੜਾ ਗੁਰਦੁਆਰਾ ਪਹਿਲਾਂ ਸੀਗਾ। ਤੇ ਉਹ ਸਾਰੇ ਲੋਕਾਂ ਨੇ ਜਿਹਦਾ ਜਿੰਨਾ ਵੀ ਲੰਬਰ ਗੁਰਦੁਆਰੇ ਨੂੰ ਲੱਗਾ ਆ, ਮਿਲ ਦੇ ਵਿੱਚ ਕੰਪਨੀ ਨਾਲ ਗੱਲ ਕਰਕੇ ਉਹਨੇ ਸਾਨੂੰ ਇਹ ਨੰਬਰ ਫ੍ਰੀ ਦਿੱਤਾ ਤੇ ਲੋਕਾਂ ਨੇ ਸਾਰਿਆਂ ਨੂੰ 2-4 ਦਿਨ ਕੰਮ ਫ੍ਰੀ ਕੀਤਾ। ਉਹ ਕਹਿੰਦੇ ਸੀ ਵੀ ਵੀਕਐਂਡ ਤੇ ਤੁਸੀਂ ਕੰਮ ਕਰ ਲਓ ਤੇ 5 ਦਿਨ ਤੁਸੀਂ ਆਪਣਾ ਕਰੋ, 2 ਦਿਨ ਫ੍ਰੀ ਕਰੋ
ਤੇ ਤੁਹਾਨੂੰ ਇਹ ਲੰਬਰ ਗੁਰਦੁਆਰੇ ਨੂੰ ਅਸੀਂ ਦੇ ਦੇਵਾਂਗੇ। ਸਾਰਾ ਲੰਬਰ ਅਸੀਂ ਇਹ ਕੰਮ ਲੋਕਾਂ ਨੇ ਕਰਕੇ ਉੱਥੇ ਤੇ ਉਹਨਾਂ ਤੋਂ ਲੰਬਰ ਫ੍ਰੀ ਲੈ ਗਿਆ ਗੁਰਦੁਆਰੇ ਨੂੰ ਲਾਇਆ। ਤੇ ਆ ਜਿਹੜੀ ਜੈਪਰਕ ਹੈ ਇਹ ਕੱਲ੍ਹ ਵੀ ਇੱਕ ਬੰਦਾ ਤੁਹਾਨੂੰ ਸਾਰੀ ਜੈਪਰਕ ਫ੍ਰੀ ਦਿੱਤੀ। ਤੇ ਤਾਂ ਲੋਕਾਂ ਨੇ ਬਹੁਤ ਸੇਵਾ ਕੀਤੀ, ਸਾਰਿਆਂ ਨੇ ਇਹਨਾਂ ਦੀ ਦਿਲਚਸਪੀ ਬਹੁਤ ਸੀ, ਪਿਆਰ ਲੋਕਾਂ ਦਾ ਬਹੁਤ ਸੀਗਾ ਤੇ ਹਰੇਕ ਨੇ ਇੱਕ ਦੂਜੇ ਨਾਲ ਮੋਢਾ ਜੋੜ ਕੇ ਇਹ ਗੁਰਦੁਆਰੇ ਨੂੰ ਬਣਾਇਆ। ਉਸ ਲੰਬਰ ਕੰਪਨੀ ਦਾ ਨਾਂ ਕੀ ਸੀ? ਉਹ ਕੰਪਨੀ ਦਾ ਸੀਗਾ ਐਵਨਸ ਪ੍ਰੋਡਕਟ। ਜਿਹੜੀ ਪਹਿਲੀ ਕੰਪਨੀ ਸੀ ਉਹ ਸਿਲਕਰੈਕ ਸਪਰੂਸ ਸੀਗੀ। ਫਿਰ ਜਦ ਇਹ ਗੁਰਦੁਆਰਾ ਜਾ ਬਣਾਇਆ ਉਹ ਐਵਨ ਪ੍ਰੋਡਕਟ ਸੀਗੀ। ਜਿਹੜੀ ਹੁਣ ਆ ਉਹ LP ਲੂਜੀਆਨਾ ਪੈਸੀਫਿਕ। ਇਹ ਹੁਣ ਲੂਜੀਆਨਾ ਪੈਸੀਫਿਕ ਲੈ ਲਈ। ਇਹ ਹੁਣ ਉਹ ਮਿਲ ਫਿਰ ਬੰਦ ਕਰ ਦਿੱਤੀ ਲੂਜੀਆਨਾ ਪੈਸੀਫਿਕ ਲੈ ਕੇ, ਤੇ ਇਹ ਮਿਲ ਇੱਕੋ ਹੀ ਚੱਲਦੀ ਹੈ। ਤੇ ਇੱਥੇ ਆਪਣੇ LBL ਦੇ ਬੀਮ 60 ਫੁੱਟ 40 45 ਫੁੱਟ ਬੀਮ ਜਿਹੜੇ ਘਰਾਂ 'ਚ ਪੈਂਦੇ ਲੰਮੇ ਉਹ ਬਣਦੇ ਆ ਪਲਾਈਵੁੱਡ ਦੇ, ਤੇ ਉਹ ਮਿਲ ਹੁਣ ਡੋਲਣ ਵਾਲੀ ਬਣਦੇ ਆ। Okay. Thank you. Thank you.